गुड मॉर्निंग, नमस्कार, आदाब, सत श्री अकाल, सलाम अलैकुम, शलोम जी आया नूं। आप सब जी का स्वागत है जी। अज शनिवार फरवरी 13, 2016 नूं अज दी सवेर जिहड़ी है बहुत ही चंगी है। बाहर कोहरा पिया होया, ओस पई हुई है। अपनियां गड्डियां ध्यान नाल चलाना, गड्डियां नूं शीशे साफ करके चलाना और सेफ ड्राइविंग तुहाडी जान की सुरक्षा वास्ते बहुत ज़्यादा अहमियत रखती है। लो जी दोस्तों, अज्ज दा दिन शुरू करते हैं उस रब दे चरणा दे विच अरदास बेनती करते हुए कि परमात्मा आप सब का भला करे। अज्ज दी जिहड़ी सवेर है खुशियां खेड़े लैके आए तुहाडे वास्ते और बहुत कुछ वापर रहा साडे आले दुआले, बहुत चंगीआं गल्लां हो रहीआं ने और कुछ चंगे काम भी हो रहे हैं साडे समाज दे विच, साडे आस पास। सब तो पहला काम पिछले कई महीनों तो बरौली ते शील्ड ते रैड लाइट लाने का उपराला चल रहा है गया। और इस उपराले नूं सिटी ऑफ फ्रेजनो परवान चढ़ा रही है। बहुत छेती उत्थे रैड लाइटां लग जाणगीआं क्योंकि शील्ड्स ते बरौली का जिहड़ा खेत्र है काफ़ी व्यस्त हो रहा, बिजी हो रहा। इस तो अलावा जी जिहड़ी अगली गल, फ्रेजनो दे विच फ्लू की वजह तो, वायरस की वजह तो, फ्लू दे वायरस की वजह तो दो मौतां हो चुकी ने। तुसी अपनी, अपने परिवार की, अपने बच्चों की सुरक्षा दे वास्ते अगर तुहानूं बुखार चढ़दा, शरीर टुट रहा या फ्लू होया होया तो अनगेली ना करो, छेती ही डॉक्टर दे कोल जाओ। और अगर तुहाडे कोल हैल्थ इंश्योरेंस नहीं गी हैगी, फ्रेजनो काउंटी 1221 फुलटनवाल हैल्थ डिपार्टमेंट जाओ, तुहानूं टीके भी लाउणगे, फ्लू शॉट भी लाउणगे, तुहाडा इलाज भी करनगे। इस तो पहले कि असी कई दिन बीमारी दे गिरफ्त दे विच फसीए, सानू चाहिए कि असी अपना ध्यान खुद रखिए। लो जी, ते सेहत दी गल सी जिहड़ी असी तुहाडे नाल सांझी करना चाहुंदे सी। और इस तो अलावा अज शनिवार वाले दिन सवेरे 10 बजे तो लैके ते शामी 3 बजे तक 1121 साउथ चैंस एवन्यू के उत्ते जड़े फेयर्स ग्राउंड है ने, ग्राउंड्स है ने, उत्थे अगर तुहाडे कोल मैडिकल निगा हैगा, हैल्थ इंश्योरेंस निगी हैगी, तो तुसी 19 साल तो घट है गयो या तुहाडे परिवार दे विच बच्चे ने, वो लोग उत्थे जाके कवर्ड कैलिफोर्निया की जिहड़ी ओपन एनरोलमेंट है या मेडिकल की जिहड़ी ओपन ईयर राउंड एनरोलमेंट हैगी है, उत्थे जाके फ्री अपनी एप्लीकेशन भरा सकते हो। आज सवेरे 10 बजे तो लैके 3 बजे तक कॉमर्स एंड एग्रीकल्चर बिल्डिंग दे विच 1121 साउथ चैंस एवन्यू ते फेयर ग्राउंड दे विच लग रहा जे। और आप सब नूं खुला सद्दा पत्ता दिता जांदा है कि अगर तुहाडे कोल हैल्थ इंश्योरेंस नहीं गी हैगी, तुसी मैडिकल दे वास्ते एलीजिबल हो, तो बराए मेहरबानी उत्थे जरूर पहुँचो, जाके अपनी हैल्थ इंश्योरेंस लै सकदे हो। ये बहुत ही अहम जानकारी सी। और अगर तुहाडे कोल 2016 दे विच हैल्थ इंश्योरेंस नहीं गी तो $2000 तो उत्ते जुर्माना हैगा 3 बंदियां दे परिवार नूं। पिछले हफ्ते भी असीं इह गल तुहाडे नाल सांझी कीती सी और अज फिर दोबारा सांझी कर रहे हैगे आ। हैल्थ इंश्योरेंस लैना बहुत ही ज़्यादा जरूरी है हुण, और कानून भी बन गया होया, फैडरल लॉ हैगा हुण। और आप सब दे अगे
ਇਹ ਗੁਜ਼ਾਰਿਸ਼ ਹੈ ਕਿ ਜ਼ਰੂਰ ਹੈਲਥ ਇੰਸ਼ੋਰੈਂਸ ਲਵੋ। ਔਰ ਜਿਹੜੇ ਪਰਿਵਾਰ ਇੱਕ ਵਾਰੀ ਫਿਰ ਤੁਹਾਨੂੰ ਦੱਸ ਰਿਹਾ ਹੈਗਾ, ਬਾਰ ਬਾਰ ਦੁਹਰਾ ਰਿਹਾ ਹੈਗਾ ਤਾਂ ਕਿ ਤੁਹਾਨੂੰ ਇਸ ਦੇ ਨਾਲ ਫਾਇਦਾ ਹੋਵੇ, ਜਿਹੜੇ ਪਰਿਵਾਰ ਮੈਡੀਕਲ ਵਾਸਤੇ ਐਲੀਜੀਬਲ ਨੇ, ਅੱਜ ਮੈਡੀਕਲ ਦੀਆਂ ਐਪਲੀਕੇਸ਼ਨਾਂ ਫੇਅਰ ਗਰਾਊਂਡਸ ਦੇ ਵਿੱਚ ਫ੍ਰੀ ਭਰੀਆਂ ਜਾ ਰਹੀਆਂ ਨੇ। ਪਲੀਜ਼ ਉੱਥੇ ਜਾ ਕੇ ਸਵੇਰੇ 10 ਵਜੇ ਤੋਂ ਲੈ ਕੇ ਅਤੇ ਸ਼ਾਮੀ 3 ਵਜੇ ਤੱਕ 1121 ਸਾਊਥ ਚੈਂਸ ਐਵਨਿਊ 'ਤੇ ਐਗਰੀਕਲਚਰ ਐਂਡ ਕਾਮਰਸ ਬਿਲਡਿੰਗ ਦੇ ਵਿੱਚ ਜਾਓ ਅਤੇ ਆਪਣੀ ਐਪਲੀਕੇਸ਼ਨ ਭਰ ਸਕਦੇ ਹੋ। ਤੁਹਾਨੂੰ ਨਾਲ ਲੈ ਕੇ ਕੀ ਜਾਣਾ ਹੈਗਾ ਨੋਟ ਕਰ ਲਓ ਦੋਸਤੋ, ਪਿਆਰੇ ਸਰੋਤਿਓ। ਤੁਹਾਨੂੰ ਆਪਣੇ ਟੈਕਸ ਰਿਟਰਨ ਲੈ ਕੇ ਜਾਣੀ ਹੈ ਪਿਛਲੇ 1 ਸਾਲ ਦੀ। ਜਿਹੜੇ ਤੁਹਾਡੇ ਪਰਿਵਾਰ ਦੇ ਲੋਕ ਹੈਗੇ ਨੇ ਉਹਨਾਂ ਦਾ ਸੋਸ਼ਲ ਸਿਕਿਉਰਿਟੀ ਕਾਰਡ, ਉਹਨਾਂ ਦੀ ਆਈਡੀਆਂ ਨਾਲ ਲੈ ਕੇ ਜਾਣੀਆਂ। ਅਗਰ ਤੁਸੀਂ ਮੈਰਿਡ ਹੋ, ਦੋਨੋਂ ਹਸਬੈਂਡ ਐਂਡ ਵਾਈਫ ਜਾਓ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਤੁਹਾਨੂੰ ਪੇਪਰ ਸਾਈਨ ਕਰਨੇ ਪੈਣੇ। ਅਗਰ ਤੁਹਾਡਾ ਆਪਣਾ ਘਰ ਹੈ ਤਾਂ ਮੋਰਗੇਜ ਦੀ ਸਟੇਟਮੈਂਟ ਨਾਲ ਲੈ ਕੇ ਜਾਓ, ਔਰ ਅਗਰ ਤੁਹਾਡਾ ਆਪਣਾ ਘਰ ਨਹੀਂ ਤਾਂ ਕਿਰਾਏ ਦੀ ਰਸੀਦ ਬਣਵਾ ਕੇ ਨਾਲ ਲੈ ਕੇ ਜਾਓ, ਅਤੇ ਨਾਲ ਹੀ ਆਪਣੀ ਲੀਜ਼ ਐਗਰੀਮੈਂਟ ਲੈ ਕੇ ਜਾਓ, ਫੋਟੋ ਕਾਪੀਆਂ ਕਰਕੇ ਨਾਲ ਲੈ ਜਾਓ, ਬਹੁਤ ਸੌਖਾ ਰਹੇਗਾ ਜੇ। ਇੱਕ ਵਾਰੀ ਫਿਰ ਦੱਸ ਰਿਹਾ, ਅਗਰ ਤੁਸੀਂ ਮੈਡੀਕਲ ਦੀ ਅੱਜ ਐਪਲੀਕੇਸ਼ਨ ਭਰਨੀ ਹੈ, ਤੁਹਾਨੂੰ ਨਾਲ ਲੈ ਕੇ ਕੀ ਜਾਣਾ, ਪਿਛਲੇ ਸਾਲ ਦੀ ਇਨਕਮ ਟੈਕਸ ਰਿਟਰਨ 2015 ਦੀ ਅਗਰ ਤੁਸੀਂ ਨਹੀਂ ਭਰੀ, W-2 ਅਗਰ W-2 ਨਹੀਂ 2014 ਦੀ ਟੈਕਸ ਰਿਟਰਨ ਭਰੀ ਆ, ਉਹ ਨਾਲ ਲੈ ਜਾਓ। ਸਾਰੇ ਪਰਿਵਾਰ ਦੀ ਆਈਡੀਆਂ ਅਤੇ ਸੋਸ਼ਲ ਸਿਕਿਉਰਿਟੀ ਕਾਰਡ ਨਾਲ ਲੈ ਕੇ ਜਾਓ, ਕਿਰਾਏ ਦੀ ਰਸੀਦ ਜਾਂ ਲੀਜ਼ ਐਗਰੀਮੈਂਟ, ਔਰ ਜੇਕਰ ਤੁਹਾਡਾ ਆਪਣਾ ਘਰ ਹੈ ਤਾਂ ਮੋਰਗੇਜ ਦੀ ਸਟੇਟਮੈਂਟ। ਅਗਰ ਤੁਸੀਂ ਸੋਸ਼ਲ ਸਰਵਿਸਿਜ਼ ਡਿਪਾਰਟਮੈਂਟ ਦੇ ਵਿੱਚ ਜਾਂਦੇ ਹੋ ਮੈਡੀਕਲ ਦੀ ਐਪਲੀਕੇਸ਼ਨ ਭਰਨ ਵਾਸਤੇ, ਤਾਂ ਕਈ ਵਾਰੀ ਤੁਹਾਨੂੰ 4-4, 5-5 ਘੰਟੇ ਇੰਤਜ਼ਾਰ ਕਰਨਾ ਪੈਂਦਾ ਅਗਰ ਤੁਹਾਡੀ ਅਪੁਆਇੰਟਮੈਂਟ ਨਹੀਂ ਗਈ, ਅਤੇ ਜਾਂ ਫਿਰ ਤੁਹਾਨੂੰ ਜਿਸ ਟਾਈਮ ਤੁਸੀਂ ਉੱਥੇ ਜਾਂਦੇ ਹੋ ਤੁਹਾਡੇ ਜਾਣ ਤੋਂ ਬਾਅਦ ਤੁਹਾਨੂੰ ਉਹ ਅਪੁਆਇੰਟਮੈਂਟ ਬਣਾ ਕੇ ਨਵੀਂ ਤਰੀਕ ਦੇ ਦਿੰਦੇ ਨੇ। ਔਰ ਅੱਜ ਓਪਨ ਐਨਰੋਲਮੈਂਟ ਹੈਗੀ ਜੇ ਫੇਅਰ ਗਰਾਊਂਡਸ ਦੇ ਵਿੱਚ 10 ਵਜੇ ਤੋਂ ਲੈ ਕੇ ਸ਼ਾਮੀ 3 ਵਜੇ ਤੱਕ। ਤੀਸਰੀ ਚੌਥੀ ਵਾਰ ਮੈਂ ਦੁਹਰਾ ਰਿਹਾ ਇਸ ਕਰਕੇ ਕਿ ਤੁਹਾਨੂੰ ਸਭ ਨੂੰ ਇਸ ਚੀਜ਼ ਦਾ ਫਾਇਦਾ, ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਫਾਇਦਾ ਜ਼ਰੂਰ ਚੱਕੋ। ਲਓ ਜੀ, ਹੁਣ ਅਸੀਂ ਗੱਲਬਾਤ ਕਰਦੇ ਹਾਂ ਕਈ ਵੱਖਰੇ ਵੱਖਰੇ ਵਿਖਿਆਂ 'ਤੇ। ਸਭ ਤੋਂ ਪਹਿਲਾਂ ਤਾਂ ਇਹ ਹੈਗਾ ਕਿ ਕੱਲ੍ਹ ਸਵੇਰੇ, ਐਕਚੁਅਲੀ ਅੱਜ ਰਾਤੀ 12 ਵਜੇ ਤੋਂ ਬਾਅਦ ਹੀ ਵੈਲੇਨਟਾਈਨਸ ਡੇ ਸ਼ੁਰੂ ਹੋ ਰਿਹਾ। ਹਰ ਸਾਲ ਫਰਵਰੀ 14 ਨੂੰ ਬਹੁਤ ਸਾਰੇ ਲੋਕ ਵੈਲੇਨਟਾਈਨਸ ਡੇ ਮਨਾਉਂਦੇ ਨੇ, ਔਰ ਆਪਣੇ ਪਿਆਰਿਆਂ ਨੂੰ ਜਿਹਨੂੰ ਉਹ ਪਿਆਰ ਕਰਦੇ ਨੇ ਉਹਨਾਂ ਨੂੰ ਗ੍ਰੀਟਿੰਗ ਕਾਰਡਸ ਦਿੰਦੇ ਨੇ, ਕੈਂਡੀਜ਼ ਦਿੰਦੇ ਨੇ, ਗਿਫਟ ਹੋਰ ਵੀ ਕਈ ਤਰ੍ਹਾਂ ਦੇ ਦਿੰਦੇ ਨੇ, ਫੁੱਲ ਭੇਂਟ ਕਰਦੇ ਨੇ। ਲਓ ਜੀ, ਵੈਲੇਨਟਾਈਨਸ ਡੇ ਕਿਉਂ ਮਨਾਇਆ ਜਾਂਦਾ ਹੈ, ਇਸ 'ਤੇ ਥੋੜ੍ਹੀ ਜਿਹੀ ਅਸੀਂ ਗੱਲਬਾਤ ਕਰਾਂਗੇ। ਇੱਕ ਸੰਤ ਹੋਏ ਸੀ ਜਾਂ ਇੱਕ ਸੱਜਣ ਹੋਏ ਸੀ ਜਿਨ੍ਹਾਂ ਦਾ ਨਾਂ ਵੈਲੇਨਟਾਈਨ ਸੀਗਾ, ਔਰ ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਜਿਸ ਟਾਈਮ ਉਸ ਮੁਲਕ ਦੇ ਰਾਜੇ ਨੇ, ਰੋਮ ਦੇ ਰਾਜੇ ਨੇ ਪਾਬੰਦੀ ਲਾ ਦਿੱਤੀ ਸੀ ਕਿ ਵਿਆਹ ਨਹੀਂ ਕਰਾਉਣੇ, ਕਿਉਂਕਿ ਇਹ ਸਮਝਿਆ ਜਾਂਦਾ ਸੀ ਕਿ ਜਿਹੜੇ ਕੁਆਰੇ ਆਦਮੀ ਨੇ ਉਹ ਲੜਾਈ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਲੜਾਈ ਲੜ ਸਕਦੇ ਨੇ, ਅਤੇ ਉਹਨਾਂ ਨੂੰ ਘਰ ਦੀ ਯਾਦ ਨਹੀਂ ਆਉਂਦੀ, ਪਰਿਵਾਰ ਦੀ ਯਾਦ ਨਹੀਂ ਆਉਂਦੀ। ਉਹਨਾਂ ਦਿਨਾਂ ਦੇ ਵਿੱਚ ਵੈਲੇਨਟਾਈਨ ਨਾਮ ਦੇ ਸੱਜਣ ਨੇ ਕੁੜੀਆਂ ਮੁੰਡਿਆਂ ਦੇ ਵਿਆਹ ਕਰਾਉਣੇ ਸ਼ੁਰੂ ਕਰ ਦਿੱਤੇ ਸੀ ਰਾਜੇ ਤੋਂ ਚੋਰੀ, ਔਰ ਇਸ ਨੂੰ ਵੈਲੇਨਟਾਈਨ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਸੀ। ਕਈ ਹੋਰ ਵੀ ਵੈਲੇਨਟਾਈਨ ਨਾਮ ਦੇ ਸੰਤ ਹੋਏ ਨੇ, ਪਰ ਜਿਹੜਾ ਵੈਲੇਨਟਾਈਨਸ ਡੇ ਮਨਾਇਆ ਜਾਂਦਾ ਹੈ ਉਹ ਇਸ ਸੱਜਣ ਦੇ, ਇਸ ਸੰਤ ਦੇ ਨਾਮ 'ਤੇ ਮਨਾਇਆ ਜਾਂਦਾ। ਜਿਸ ਟਾਈਮ ਰੋਮ ਦੇ ਰਾਜਾ, ਐਕਚੁਅਲੀ ਮਹਾਰਾਜਾ ਕਿਉਂਕਿ ਉਹ ਐਮਪਰਰ ਸੀਗਾ, ਕਲੌਡੀਅਸ 2 ਨੇ ਇਹ ਫੈਸਲਾ ਕੀਤਾ ਕਿ ਜਿਹੜੇ ਸਿੰਗਲ ਆਦਮੀ ਨੇ, ਜਿਹੜੇ ਕੁਆਰੇ ਬੰਦੇ ਨੇ, ਉਹ ਫੌਜ ਦੇ ਵਿੱਚ
ਵਧੀਆ ਪ੍ਰਗਟਾਵਾ ਕਰ ਸਕਦੇ ਨੇ, ਲੜਾਈ ਦੇ ਵਿੱਚ ਵਧੀਆ ਭੂਮਿਕਾ ਨਿਭਾ ਸਕਦੇ ਨੇ। ਅਤੇ ਉਸਨੇ ਇੱਕ ਕਾਨੂੰਨ ਬਣਾਇਆ ਕਿ ਨੌਜਵਾਨ ਸ਼ਾਦੀ ਨਹੀਂ ਕਰਾਉਣਗੇ। ਅਤੇ ਸੰਤ ਵੈਲੇਨਟਾਈਨ ਨੇ ਮਹਿਸੂਸ ਕੀਤਾ ਕਿ ਇਹ ਗੈਰ ਕਾਨੂੰਨੀ ਹੈ, ਅਤੇ ਉਸਨੇ ਕਲੌਡੀਅਸ ਦੇ ਖਿਲਾਫ ਜਾਂਦੇ ਹੋਏ ਵਿਆਹ ਕਰਵਾਉਣੇ ਸ਼ੁਰੂ ਕਰ ਦਿੱਤੇ ਨੌਜਵਾਨ ਪਿਆਰੇ ਜੋੜਿਆਂ ਦੇ। ਔਰ ਇਹ ਸ਼ਾਦੀਆਂ ਗੁਪਤ ਤਰੀਕੇ ਦੇ ਨਾਲ ਕਰਾਉਂਦਾ ਸੀਗਾ। ਜਿਸ ਟਾਈਮ ਇਹ ਸੰਤ ਦੇ ਇਸ ਇਨਸਾਨ ਦੇ ਇਹਨਾਂ ਕੰਮਾਂ ਦਾ ਪਤਾ ਲੱਗਿਆ ਮਹਾਰਾਜਾ ਨੂੰ, ਅਤੇ ਉਸਨੇ ਇਸ ਨੂੰ ਮੌਤ ਦੀ ਸਜ਼ਾ ਦੇ ਦਿੱਤੀ। ਪਰ ਕੁਛ ਇਹ ਵੀ ਕਹਿੰਦੇ ਨੇ ਕਿ ਜਿਹੜੇ ਲੋਕ ਸਜ਼ਾਯਾਫਤਾ ਸੀਗੇ ਇਹ ਉਹਨਾਂ ਦੇ ਵੀ ਵਿਆਹ ਕਰਾਉਂਦਾ ਸੀ। ਅਤੇ ਜੇਲ੍ਹ ਦੇ ਵਿੱਚੋਂ ਇੱਕ ਪ੍ਰਿਜ਼ਨਰ ਨੇ, ਇੱਕ ਕੈਦੀ ਨੇ ਜੇਲਰ ਦੀ ਡੋਟਰ ਨਾਲ, ਜੇਲਰ ਦੀ ਕੁੜੀ ਦੇ ਨਾਲ ਪਿਆਰ ਕੀਤਾ ਅਤੇ ਉਸਨੂੰ ਸੰਦੇਸ਼ੇ ਭੇਜੇ, ਅਤੇ ਉਸ ਦਾ ਵੀ ਇਸਨੇ ਵਿਆਹ ਕਰਵਾਇਆ ਸੀ, ਜਿਸ ਦੀ ਵਜੋਂ ਸੱਜਣ ਜਾਂ ਸੰਤ ਵੈਲੇਨਟਾਈਨ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ 5th century ਦੇ ਵਿੱਚ। ਲਓ ਜੀ, ਹੁਣ ਤੁਹਾਡੇ ਨਾਲ ਕੁਛ ਅਹਿਮ ਗੱਲਾਂ ਸਾਂਝੀਆਂ ਕਰਦੇ ਹਾਂ ਵੈਲੇਨਟਾਈਨਸ ਡੇ ਦੇ ਬਾਰੇ। ਹਰ ਸਾਲ ਲਗਭਗ $4 billion ਖਰਚ ਕੀਤੇ ਜਾਂਦੇ ਨੇ ਸਿਰਫ ਇਕੱਲੇ ਅਮਰੀਕਾ ਦੇ ਵਿੱਚ ਵੈਲੇਨਟਾਈਨਸ ਡੇ ਨੂੰ ਮਨਾਉਣ ਦੇ ਵਾਸਤੇ। ਦੋਸਤੋ, ਪਿਆਰੇ ਸਰੋਤਿਓ, ਬਹੁਤ ਅਹਿਮ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ ਆਏ ਹੈਗੇ ਹਾਂ। ਉਮੀਦ ਕਰਦੇ ਹਾਂ ਕਿ ਇਸ ਦੇ ਨਾਲ ਤੁਹਾਡੀ ਜਾਣਕਾਰੀ ਦੇ ਵਿੱਚ ਬੜੋਤਰੀ ਹੋਏਗੀ। ਹਾਲਾਂਕਿ ਅੱਜ ਕੱਲ੍ਹ ਸਾਰਾ ਕੁਛ ਇੰਟਰਨੈੱਟ 'ਤੇ ਮੌਜੂਦ ਹੈਗਾ, ਪਰ ਫਿਰ ਵੀ ਕਈ ਹਰ ਬੰਦਾ ਇੰਟਰਨੈੱਟ ਨੂੰ ਇਸਤੇਮਾਲ ਨਹੀਂ ਕਰਦਾ, ਹਰ ਬੰਦਾ ਅਖਬਾਰਾਂ ਨਹੀਂ ਪੜ੍ਹਦਾ, ਹਰ ਬੰਦਾ ਜਿਹੜਾ ਸਾਡੇ ਰੇਡੀਓ ਨੂੰ ਵੀ ਨਹੀਂ ਸੁਣਦਾ। ਪਰ ਜਿਹੜੇ ਸੁਣਦੇ ਹੈ ਉਹਨਾਂ ਵਾਸਤੇ ਕਾਫੀ ਤਗੜੀ ਜਾਣਕਾਰੀ ਹੈ। ਲਗਭਗ $4 billion ਹਰ ਸਾਲ ਖਰਚ ਕੀਤੇ ਜਾਂਦੇ ਹੈ ਸਿਰਫ ਇਕੱਲੇ ਅਮਰੀਕਾ ਦੇ ਵਿੱਚ ਵੈਲੇਨਟਾਈਨਸ ਡੇ ਦੇ ਉੱਤੇ। ਲਗਭਗ 6 million ਲੋਕ ਇਸ ਦਿਨ ਆਪੋ ਆਪਣੇ ਨੂੰ ਰਿਸ਼ਤਿਆਂ ਦੇ ਵਿੱਚ ਜੋੜਦੇ ਨੇ, ਆਪਣੀ ਅੰਗੇਜਮੈਂਟ ਕਰਾ ਕੇ ਆਪਣੇ ਫਿਆਂਸਿਆਂ ਦੇ ਨਾਲ ਆਪਣੇ ਫਿਆਂਸੇ ਨੂੰ ਰਿੰਗ ਸੈਰਾਮਨੀ ਸੈਲੀਬ੍ਰੇਟ ਕਰਦੇ ਹੋਏ, ਫਿਆਂਸੇ ਦੇ ਨਾਲ ਰਿੰਗ ਐਕਸਚੇਂਜ ਕਰਦੇ ਹੋਏ 6 million ਲੋਕ। ₹60 lakh ਲੋਕ ਇਸ ਦਿਨ ਰਿੰਗਸ ਐਕਸਚੇਂਜ ਕਰਦੇ ਨੇ, ਇੱਕ ਦੂਜੇ ਦੇ ਨਾਲ ਜ਼ਿੰਦਗੀ ਬਿਤਾਉਣ ਦੇ ਵਾਅਦੇ ਕਰਦੇ ਨੇ। ਅਮਰੀਕਾ ਦੇ ਵਿੱਚ ਜਿੰਨੇ ਵੀ ਲੋਕ ਰਹਿ ਰਹੇ ਨੇ ਉਹਨਾਂ ਦੇ ਵਿੱਚ ਲਗਭਗ 62% ਲੋਕ ਇੱਕ ਦੂਸਰੇ ਨੂੰ ਗ੍ਰੀਟਿੰਗ ਕਾਰਡਸ ਦਿੰਦੇ ਨੇ ਵੈਲੇਨਟਾਈਨਸ ਡੇ ਦੇ, ਅਤੇ ਜਾਂ ਫੁੱਲ ਭੇਂਟ ਕਰਦੇ ਨੇ। ਇਸ ਤੋਂ ਇਲਾਵਾ ਲੋਕ ਨਾ ਸਿਰਫ ਗ੍ਰੀਟਿੰਗ ਕਾਰਡਸ ਦਿੰਦੇ ਨੇ ਅਤੇ ਜਾਂ ਫੁੱਲ ਭੇਂਟ ਕਰਦੇ ਨੇ, ਹੋਰ ਵੀ ਕਈ ਤਰ੍ਹਾਂ ਦੇ ਗਿਫਟ ਇੱਕ ਦੂਸਰੇ ਨੂੰ ਮੁਹੱਈਆ ਕਰਦੇ ਨੇ, ਉਪਲਬਧ ਕਰਦੇ ਨੇ ਅਤੇ ਦਿੰਦੇ ਨੇ, ਗ੍ਰੀਟ ਕਰਦੇ ਨੇ, ਜਿਨ੍ਹਾਂ ਦੇ ਵਿੱਚ ਫਲਾਵਰਸ ਹੈਗੇ ਨੇ, ਫੁੱਲ ਹੈਗੇ ਨੇ, ਆਪਣੇ ਪਿਆਰਿਆਂ ਨੂੰ ਡਿਨਰ 'ਤੇ ਲੈ ਕੇ ਜਾਂਦੇ ਨੇ। ਇਸ ਤੋਂ ਇਲਾਵਾ ਸੋਨੇ ਚਾਂਦੀ ਦੇ ਗਿਫਟ ਦਿੰਦੇ ਨੇ, ਵਧੀਆ ਔਰ ਮਹਿੰਗੀ ਵਾਈਨ ਅਤੇ ਸ਼ਰਾਬ ਦੇ ਵੀ ਗਿਫਟਾਂ ਦਾ, ਉਪਹਾਰਾਂ ਦਾ ਆਦਾਨ ਪ੍ਰਦਾਨ ਕੀਤਾ ਜਾਂਦਾ ਹੈ। ਲਓ ਜੀ ਦੋਸਤੋ, ਇਸ ਤੋਂ ਇਲਾਵਾ ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ,
एक तो ज़्यादा संत वैलेंटाइन होए ने, पर इस संत वैलेंटाइन नू संत दा दर्जा देन दे वास्ते पोप गैलेशियस ने पंजवीं सदी दे विच फरवरी दे विचकार अध विचकार फरवरी महीने दे इस महीने नू सैलीब्रेट करन दे वास्ते फतवा दिता सीगा। इस करके क्योंकि मिस्टर वैलेंटाइन, संत वैलेंटाइन या सज्जन वैलेंटाइन ने जोड़ियां नू मिलान दी भूमिका अदा कीती सी, जोड़ियां दे व्याह करवाए सी, ते ये समझा जांदा सी कि फरवरी महीने दे विचकार अध विचकार लगभग 15 तरीक नू या 14 तरीक दे आसपास जिहड़े पक्षी ने ये अपने मेट दौर दे विच चले जांदे ने, एक दूजे नू मिलन दे दौर दे विच चले जांदे ने, अंडे उस तो बाद पैदा होंदे ने इन्हां तों, ते इस मेटिंग दौर नू फरवरी दे अध विचकार फरवरी दे विच मिडल दे विच इस नू मद्देनज़र रखदे होए पोप गैलेशियस ने फरवरी 14 नू वैलेंटाइनस डे मनाउण दी गलबात हुक्मे तहरीर च दित्ती, फतवा जारी कीता या सलाह दित्ती। लगभग एक मिलियन वैलेंटाइनस कार्ड जिहड़े ने वह एक्सचेंज किए जाते हैं हर साल, एक मिलियन कार्ड घट तो घट, सिर्फ ऐसी अमेरिका की गल कर रहे हैं, इंग्लैंड कैनेडा उन्हां दी गल नहीं कर। 35 मिलियन जिहड़ा हार्ट शेप्ड चॉकलेट बॉक्सिस जिहड़े हैगे ने वह हर साल वैलेंटाइनस डे दे आसपास विकते ने अमेरिका दे विच, 35 मिलियन हार्ट शेप्ड चॉकलेट कैंडी बॉक्सिस। लो जी, इन्हां सारियां गल्लां तो हट के गुलाब दे फुल्लां दी गल आउंदी है। वैलेंटाइनस डे दे उत्ते तुसीं अज वी जिस टाइम सड़कां ते जाओगे चौराहां ते फुल वेचण वाले वेंडर्स खड़े होणगे, कल सवेरे भी स्टोरां तो भी तुसीं फुल खरीददे हो, फ्लोरल शॉप्स नूं भी तुसीं फुल डिलीवर करन दे ऑर्डर देंदे हो अपने प्यारियां वास्ते। लो जी, किन्ने गुलाब दे फुल वरतों कीते जांदे ने इस वैलेंटाइनस डे वाले दिन, 220 मिलियन रोजेज आर यूज्ड ड्यूरिंग द वैलेंटाइनस डे सैलीब्रेशन, 220 मिलियन। बाई करोड़ गुलाब दे फुल वरतों कीते जांदे ने कल्ले अमरीका दे विच वैलेंटाइनस डे नू मनाउण दे वास्ते, और वो फुल खरीद के तुसी अपने प्यारे नू देंदे हो। तां गुलाब दे पौद्यां दे कि उहनां दे फुल ही 22 करोड़ कट्टे जांदे ने इस दिन दे वास्ते। कल्ले अमरीका दे लोग जिहड़े ने हर साल लगभग 4 बिलियन दस्या वह सिर्फ कार्डा ते एक तरह के गिफ्ट ही हुंदा, टोटल जिहड़ा खर्चा हैगा अमरीका कल्ले दे विच, कल्ले अमरीका दे विच वैलेंटाइनस डे नू मनाउण दा, जिस दे विच डिनर्स, वाइन एक्सचेंज, लिकर एक्सचेंज, ग्रीटिंग कार्ड एक्सचेंज, रोजेस, डायमंड गिफ्ट्स, रिंग्स,
ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਟੋਟਲ ਹੈਗਾ ਅਰਥਸ਼ਾਸਤਰੀਆਂ ਦੇ ਮੁਤਾਬਕ ਅਮਰੀਕਾ ਦੇ ਇਕੱਲੇ ਅਮਰੀਕਾ ਦੇ ਵਿੱਚ ਅਮਰੀਕਨ ਲੋਕ ਜਿਹੜੇ ਨੇ $20 billion ਖਰਚਦੇ ਨੇ। ਜੇਕਰ ਕਿਸੇ ਚੀਜ਼ 'ਤੇ $20 billion ਖਰਚ ਕੀਤਾ ਜਾਂਦਾ ਇੱਕ ਸਪੈਸ਼ਲ ਦਿਨ 'ਤੇ, ਇਸ ਦਾ ਮਤਲਬ ਉਹ ਦਿਨ ਬਹੁਤ ਹੀ ਵੱਡਾ ਹੈਗਾ ਉਸ ਸਮਾਜ ਦੇ ਵਿੱਚ, ਉਸ ਸੁਸਾਇਟੀ ਦੇ ਵਿੱਚ, ਉਸ ਖੇਤਰ ਦੇ ਵਿੱਚ, ਉਸ ਕਲਚਰ ਦੇ ਵਿੱਚ। ਅਤੇ ਜਿਹੜੇ $4 billion ਇਕੱਲੇ ਉਹ ਸਿਰਫ ਗੁਲਾਬ ਦੇ ਫੁੱਲਾਂ 'ਤੇ ਹੀ ਖਰਚ ਕੀਤੇ ਜਾਂਦੇ ਨੇ। ਲਓ ਜੀ ਦੋਸਤੋ, ਮਾਫ਼ੀ ਚਾਹੁੰਦਾ ਕਿ ਹੋ ਸਕਦਾ ਕਿ ਮੈਂ ਇਹ ਸ਼ਬਦਾਂ ਨੂੰ ਇਹਨਾਂ ਅੱਖਰਾਂ ਨੂੰ ਪੜ੍ਹਦੇ ਹੋਏ ਕੁਛ ਉੱਤੇ ਥੱਲੇ ਵੀ ਕਹਿ ਦਿੱਤਾ ਜਾ ਹੋਵੇ, ਪਰ ਇੱਕ ਵਾਰੀ ਫਿਰ 220 million ਗੁਲਾਬ ਦੇ ਫੁੱਲ ਐਕਸਚੇਂਜ ਕੀਤੇ ਜਾਂਦੇ ਨੇ, $20 billion ਖਰਚ ਕੀਤਾ ਜਾਂਦਾ ਵੈਲੰਟਾਈਨਸ ਡੇ 'ਤੇ, ਅਤੇ ਲਗਭਗ $4 billion ਸਿਰਫ ਗੁਲਾਬ ਦੇ ਫੁੱਲਾਂ 'ਤੇ ਖਰਚ ਕੀਤਾ ਜਾਂਦਾ, ਔਰ ਕ੍ਰਿਸਮਿਸ ਤੋਂ ਬਾਅਦ ਜ਼ਿਆਦਾ ਖਰਚੇ ਵਾਲਾ ਤਿਉਹਾਰ ਅਮਰੀਕਾ ਦੇ ਵਿੱਚ ਜਿਹੜਾ ਉਹ ਵੈਲੰਟਾਈਨਸ ਡੇ ਹੈਗਾ। ਇਸ ਦਿਨ ਜਿਹੜੇ ਲੋਕ ਇੱਕ ਦੂਸਰੇ ਨੂੰ ਪਿਆਰ ਕਰਦੇ ਨੇ, ਆਪਣੇ ਬੋਏਫ੍ਰੈਂਡ, ਗਰਲਫ੍ਰੈਂਡ, ਹਸਬੈਂਡ, ਵਾਈਫ, ਉਹ ਡਾਂਸ ਵੀ ਕਰਦੇ ਨੇ ਇਸ ਨੂੰ ਵੈਲੰਟਾਈਨਸ ਡੇ। ਇਹ ਡੇ ਆਫ ਰੋਮੈਂਸ ਵੀ ਕਿਹਾ ਜਾਂਦਾ। ਕਈ ਲੋਕ ਸਿਰਫ ਇਸ ਨੂੰ ਇੱਕ ਦੂਸਰੇ ਨੂੰ ਗ੍ਰੀਟ ਕਰਕੇ ਹੀ ਮਨਾ ਲੈਂਦੇ ਨੇ ਕਿ ਕਹਿੰਦੇ ਹੋਏ ਹੈਪੀ ਵੈਲੰਟਾਈਨਸ ਡੇ। ਲਓ ਜੀ, ਇਹ ਤੁਹਾਨੂੰ ਸਾਰੀ ਜਾਣਕਾਰੀ ਦੇਣ ਤੋਂ ਬਾਅਦ ਮੈਂ ਆਪ ਸਭ ਸਰੋਤਿਆਂ ਨੂੰ ਹੈਪੀ ਵੈਲੰਟਾਈਨਸ ਡੇ ਕਹਿਣਾ ਇਨ ਐਡਵਾਂਸ। ਕੱਲ੍ਹ ਵੈਲੰਟਾਈਨਸ ਡੇ ਹੈਗਾ ਹਿੰਦੁਸਤਾਨ ਦੇ ਉੱਤੇ, ਹਿੰਦੁਸਤਾਨ ਦੇ ਵਿੱਚ, ਮਾਫ਼ੀ ਚਾਹੁੰਦਾ ਉੱਤੇ ਕਿ ਹਿੰਦੁਸਤਾਨ ਦੇ ਵਿੱਚ ਸੰਤ ਸਮਾਜ ਹਰ ਤਬਕੇ ਦਾ, ਸਾਡੇ ਸਿੱਖ ਭਾਈਚਾਰੇ ਦਾ, ਹਿੰਦੂ ਭਾਈਚਾਰੇ ਦਾ, ਬੋਧੀ ਭਾਈਚਾਰੇ ਦਾ, ਜੈਨੀ ਭਾਈਚਾਰੇ ਦਾ ਵੈਲੰਟਾਈਨਸ ਡੇ ਦੀ ਖਿਲਾਫਤ 'ਚ ਖੜ੍ਹਾ ਹੋ ਰਿਹਾ, ਪਰ ਉਸ ਦੇ ਬਾਵਜੂਦ ਵੀ ਹਿੰਦੁਸਤਾਨ ਦੇ ਵਿੱਚ ਵੀ ਵੈਲੰਟਾਈਨਸ ਡੇ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਪਿਛਲੇ ਕੁਝ ਸਾਲਾਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਵੈਲੰਟਾਈਨਸ ਡੇ ਨੂੰ ਮਨਾਉਣ ਵਾਲੇ ਨੌਜਵਾਨਾਂ ਨੂੰ ਮਾਰਿਆ ਕੁੱਟਿਆ ਵੀ ਜਾਂਦਾ ਸੀ, ਕੁੜੀਆਂ ਨੂੰ ਵੀ, ਮੁੰਡਿਆਂ ਨੂੰ ਵੀ। ਹਰ ਇੱਕ ਨੂੰ ਅਧਿਕਾਰ ਹੈਗਾ ਸੰਵਿਧਾਨ ਦੇ ਮੁਤਾਬਿਕ ਕਿ ਉਹ ਆਪਣੀ ਮਰਜ਼ੀ ਦੇ ਨਾਲ ਆਪਣਾ ਦਿਨ ਮਨਾਏ, ਆਪਣਾ ਜ਼ਿੰਦਗੀ ਜੀਏ। ਅਸੀਂ ਇੱਦਾਂ ਦੇ ਕੰਮਾਂ ਦੇ ਖਿਲਾਫ ਖੜ੍ਹਦੇ ਹਾਂ। ਅਗਰ ਉਹ ਲੋਕ, ਕੁਝ ਚੁਣਿੰਦਾ ਲੋਕ ਦੂਸਰਿਆਂ ਨੂੰ ਮਾਰਦੇ ਕੁੱਟਦੇ ਨੇ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿਸੇ ਨੂੰ ਮਾਰਨ ਦਾ, ਕੁੱਟਣ ਦਾ, ਜਾਂ ਕਿਸੇ ਦਿਨ ਨੂੰ ਮਨਾਉਣ 'ਤੇ ਪਾਬੰਦੀ ਲਾਉਣ ਦਾ। ਉਹੀ ਪੰਜਾਬੀ, ਉਹੀ ਹਿੰਦੁਸਤਾਨੀ, ਉਹੀ ਇੰਡੀਅਨ, ਉਹੀ ਸਾਊਥ ਇੰਡੀਅਨ, ਉਹੀ ਨੌਰਦਰਨ ਇੰਡੀਅਨ ਜਿਸ ਟਾਈਮ ਅਮਰੀਕਾ, ਕੈਨੇਡਾ, ਇੰਗਲੈਂਡ ਆ ਜਾਂਦੇ ਨੇ ਅਤੇ ਇੱਥੇ ਵੈਲੰਟਾਈਨਸ ਡੇ ਮਨਾਉਂਦੇ ਨੇ, ਅਤੇ ਉਹਨਾਂ ਦੇ ਪਿੱਛੇ ਰਹਿਣ ਵਾਲੇ ਪਰਿਵਾਰਾਂ ਨੂੰ, ਭੈਣ ਭਰਾਵਾਂ ਨੂੰ ਵੀ ਵੈਲੰਟਾਈਨਸ ਡੇ ਮਨਾਉਣ ਦਾ ਪੂਰਾ ਹੱਕ ਹੋਣਾ ਚਾਹੀਦਾ। ਲਓ ਜੀ, ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੱਲ੍ਹ ਸਵੇਰੇ ਵੈਲੰਟਾਈਨਸ ਡੇ ਹੈਗਾ, ਅੱਜ ਰਾਤੀ 12 ਵਜੇ ਤੋਂ ਸ਼ੁਰੂ ਹੋ ਜਾਣਾ। ਆਪ ਸਭ ਨੂੰ ਹੈਪੀ ਵੈਲੰਟਾਈਨਸ ਡੇ, ਸਾਰੇ ਦੋਸਤਾਂ, ਮਿੱਤਰਾਂ, ਬਜ਼ੁਰਗਾਂ, ਮਾਤਾਵਾਂ, ਭੈਣਾਂ ਨੂੰ ਅਸੀਂ ਵੈਲੰਟਾਈਨਸ ਡੇ ਦੀ ਵਧਾਈ ਦਿੰਦੇ ਹਾਂ। ਉਮੀਦ ਕਰਦੇ ਹਾਂ ਕਿ ਇਹ ਦਿਨ ਤੁਹਾਡੇ ਵਾਸਤੇ ਬਹੁਤ ਹੀ ਸ਼ੁਭ ਹੋਏਗਾ। ਅਗਰ ਤੁਹਾਡੇ ਆਪਣੇ ਕੋਈ ਗਿਲੇ ਸ਼ਿਕਵੇ ਨੇ ਆਪਣੇ ਪਿਆਰ ਕਰਨ ਵਾਲੇ ਦੇ ਨਾਲ, ਕੋਈ ਮਨ ਮੁਟਾਵ ਨੇ, ਉਹਨਾਂ ਨੂੰ ਇੱਕ ਪਾਸੇ ਰੱਖਦੇ ਹੋਏ ਵਿਸ਼ ਕਰੋ ਸਾਰਿਆਂ ਨੂੰ ਕਿ ਸਾਰਿਆਂ ਦੇ ਵਿੱਚ ਪਿਆਰ ਬਣਿਆ ਰਹੇ, ਪਰਿਵਾਰ ਬਣੇ ਰਹਿਣ, ਅਤੇ ਇੱਕ ਵਾਰੀ ਫਿਰ ਹੈਪੀ ਵੈਲੰਟਾਈਨਸ ਡੇ। ਲਓ ਜੀ, ਹੁਣ ਕੁਛ ਸੁਨੇਹੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਅਤੇ ਉਸ ਤੋਂ ਬਾਅਦ ਬਾਕੀ ਦੀਆਂ ਗੱਲਾਂ ਬਾਤਾਂ ਕਰਾਂਗੇ। ਬਹੁਤ ਹੀ ਅਹਿਮ ਗੱਲਬਾਤ ਹੈਗੀ ਇਸ ਤੋਂ ਬਾਅਦ ਜੀ। ਕਮਲਾ ਹੈਰੀ ਸਾਰੇ ਨੇ ਫਰੈਜ਼ਨੋ ਦੇ ਵਿੱਚ, ਜਿਹੜੇ ਕਿ ਅਟਰਨੀ ਜਨਰਲ ਨੇ, ਅਸੀਂ ਪਿਛਲੇ ਹਫ਼ਤੇ ਵੀ ਤੁਹਾਨੂੰ ਦੱਸਿਆ ਸੀ। ਉਸ ਤੋਂ ਇਲਾਵਾ ਭਾਰਤ ਦੇ ਵਿੱਚ ਇੱਕ ਨੌਜਵਾਨ ਵਿਦੇਸ਼ੀ ਲੜਕੀ ਨੂੰ
ਨੰਗਾ ਕਰਕੇ ਪਰੇਡ ਕਰਨ ਦੇ ਵਾਸਤੇ ਮਜਬੂਰ ਕੀਤਾ ਗਿਆ। ਬੜੀ ਸ਼ਰਮ ਦੀ ਗੱਲ ਹੈ ਕਿ ਇਹਨਾਂ ਮੁਲਕਾਂ ਦੇ ਵਿੱਚ ਰਹਿੰਦੇ ਹੋਏ ਜਿਸ ਟਾਈਮ ਅਸੀਂ ਸਾਡੇ ਨਾਲ ਕੁਛ ਮਾੜਾ ਹੁੰਦਾ, ਅਗਰ ਪਿਆਰਾ ਸਿੰਘ ਨੂੰ ਕੁੱਟਿਆ ਜਾਂਦਾ ਜਾਂ ਅਮਰੀਕ ਸਿੰਘ ਬਲ ਨੂੰ ਕੁੱਟਿਆ ਜਾਂਦਾ ਜਾਂ ਗੁਰਚਰਨ ਸਿੰਘ ਗਿੱਲ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਜਾਂ ਗਿਆਨ ਸਿੰਘ ਬਿਲਗਾ ਨੂੰ ਬੇਕਰਸਫੀਲਡ ਦੇ ਵਿੱਚ ਖੜ੍ਹੇ ਹੋਏ ਨੂੰ ਕਾਰ ਦੇ ਵਿੱਚੋਂ ਸੇਬ ਮਾਰੇ ਜਾਂਦੇ ਨੇ ਅਤੇ ਉਹ ਥੱਲੇ ਡਿੱਗ ਪੈਂਦਾ ਮੱਥੇ ਦੇ ਵਿੱਚ ਜਾਂ ਸਿਰ ਦੇ ਵਿੱਚ ਸੇਬ ਲੱਗਣ ਤੋਂ, ਜਿਸ ਟਾਈਮ ਅਸੀਂ ਚੀਖਦੇ ਚਿਲਾਉਂਦੇ ਹਾਂ ਕਿ ਸਾਡੇ ਨਾਲ ਇਹਨਾਂ ਮੁਲਕਾਂ ਦੇ ਵਿੱਚ ਨਾਜਾਇਜ਼ ਹੁੰਦੀ ਹੈ, ਫਿਤਰਕਾ ਹੁੰਦਾ। ਸਾਨੂੰ ਵੀ ਚਾਹੀਦਾ ਕਿ ਆਪਣੇ ਪਿੱਛੇ ਹਿੰਦੁਸਤਾਨ ਦੇ ਵਿੱਚ ਜਿਹੜੇ ਸਾਡੇ ਪਰਿਵਾਰ ਨੇ ਉਹਨਾਂ ਨੂੰ ਦੱਸੀਏ ਕਿ ਤੁਸੀਂ ਵੀ ਦੂਸਰੇ ਨਾਲ ਵਿਤਰਕਾ ਨਾ ਕਰੋ, ਫਿਤਰਕਾ ਨਾ ਕਰੋ। ਹਰ ਇੱਕ ਨੂੰ ਜੀਣ ਦਾ ਅਧਿਕਾਰ ਹੈ, ਹਰ ਇੱਕ ਨੂੰ ਜ਼ਿੰਦਾ ਰਹਿਣ ਦਾ ਅਧਿਕਾਰ ਹੈ, ਹਰ ਇੱਕ ਨੂੰ ਇੱਜ਼ਤ ਦੇ ਨਾਲ ਰਹਿਣ ਦਾ ਅਧਿਕਾਰ ਹੈਗਾ। ਜਾਤ ਧਰਮ ਬਿਰਾਦਰੀ ਦੇ ਨਾਂ 'ਤੇ ਅਸੀਂ ਬਹੁਤ ਕੁਛ ਕਰਦੇ ਹਾਂ ਆਪਣੇ ਗੁਰਦੁਆਰਿਆਂ 'ਚ, ਮੰਦਰਾਂ ਦੇ ਵਿੱਚ। ਜਿਸ ਟਾਈਮ ਕਈ ਜੱਥੇ ਆਉਂਦੇ ਨੇ ਦੂਜੇ ਧਰਮਾਂ ਦੇ ਉੱਤੇ ਬਹੁਤ ਲੰਬਾ ਚੌੜਾ ਤਵਾ ਲਾ ਜਾਂਦੇ ਨੇ, ਇਹ ਬੰਦ ਹੋਣੇ ਚਾਹੀਦੇ ਨੇ। ਮੰਦਰਾਂ ਦੇ ਵਿੱਚ ਜਿਸ ਟਾਈਮ ਸੰਤ ਲੋਕ ਆਉਂਦੇ ਨੇ ਉਹ ਵੀ ਦੂਜੇ ਧਰਮਾਂ 'ਤੇ ਤਵਾ ਲਾ ਜਾਂਦੇ ਨੇ, ਉਹਨਾਂ ਦੇ ਖਿਲਾਫ਼ ਬੋਲ ਜਾਂਦੇ ਨੇ। ਉਹਨਾਂ ਨੂੰ ਚਾਹੀਦਾ ਕਿ ਇਹ ਕੰਮ ਬੰਦ ਕਰਨ। ਸਾਡੇ ਗੁਰੂ ਘਰਾਂ ਦੇ ਵਿੱਚ ਵੀ ਜਿਸ ਟਾਈਮ ਜੱਥੇ ਆਉਂਦੇ ਨੇ ਕਈ ਵਾਰੀ ਦੂਸਰੇ ਧਰਮਾਂ 'ਤੇ ਬਹੁਤ ਕੁਛ ਕਹਿ ਜਾਂਦੇ ਨੇ, ਉਹਨਾਂ ਦੇ ਖਿਲਾਫ਼ ਬੋਲ ਜਾਂਦੇ ਨੇ। ਸਾਨੂੰ ਇਹ ਸਾਰੇ ਕੰਮ ਬੰਦ ਕਰਨ ਦੇ ਵਾਸਤੇ ਪਹਿਲਕਦਮੀ ਕਰਨੀ ਪਏਗੀ। ਹਰ ਇੱਕ ਨੂੰ ਬਰਾਬਰੀ ਦਾ ਹੱਕ ਹੈਗਾ ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸਾਫ਼ ਲਿਖਿਆ ਹੋਇਆ ਕਿ ਜਾਤ ਧਰਮ ਬਿਰਾਦਰੀ ਨੂੰ ਛੱਡਦੇ ਹੋਏ ਮਾਨਵਤਾ ਦਾ ਰਸਤਾ ਅਪਣਾਓ, ਪਰ ਅਸੀਂ ਉਸ ਰਸਤੇ 'ਤੇ ਨਹੀਂ ਚੱਲਦੇ। ਲਓ ਜੀ ਦੋਸਤੋ, ਸੁਨੇਹੇ ਸਾਂਝੇ ਕਰਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਸਰਵਿਸਿਸ ਵਾਸਤੇ ਯਾਦ ਰੱਖੋ ਡੇ ਐਂਡ ਨਾਈਟ ਵੀਡੀਓ ਪਰਮਜੀਤ ਸਿੰਘ ਮੌਨ ਹੋਣਾ ਨੂੰ 8003312 ਦੇ ਉੱਤੇ ਜਾਂ ਫਿਰ ਐਸ਼ਲਨ ਅਤੇ ਮਾਰਕਸ ਦੇ ਕਾਰਨਰ ਦੇ ਵਿੱਚ ਉਹਨਾਂ ਦੇ ਦਫ਼ਤਰ ਵਿਖੇ ਜਾ ਕੇ ਮਿਲੋ। ਵਿਆਹ ਸ਼ਾਦੀ ਅਤੇ ਖੁਸ਼ੀ ਦੇ ਮੌਕੇ 'ਤੇ ਵੀਡੀਓ ਅਤੇ ਫੋਟੋਗ੍ਰਾਫੀ ਸਰਵਿਸਿਸ ਵਾਸਤੇ ਯਾਦ ਰੱਖੋ ਡੇ ਐਂਡ ਨਾਈਟ ਵੀਡੀਓ ਪਰਮਜੀਤ ਸਿੰਘ ਮੌਨ ਹੋਣਾ ਨੂੰ 8003312 ਦੇ ਉੱਤੇ ਜਾਂ ਫਿਰ ਐਸ਼ਲਨ ਅਤੇ ਮਾਰਕਸ ਦੇ ਕਾਰਨਰ ਦੇ ਵਿੱਚ ਉਹਨਾਂ ਦੇ ਦਫ਼ਤਰ ਵਿਖੇ ਜਾ ਕੇ ਮਿਲੋ। ਕਵਰਡ ਕੈਲੀਫੋਰਨੀਆ ਮੈਡੀਕਲ ਵਾਸਤੇ ਫਾਰਮ ਭਰਵਾਉਣੇ ਹੋਣ ਤਾਂ ਅੱਜ ਹੀ ਜਾਓ ਰਾਮਾਸ ਟੈਕਸ ਐਂਡ ਇੰਟਰਪ੍ਰੀਟੇਸ਼ਨ ਸਰਵਿਸਿਸ 'ਤੇ। ਫੋਨ ਨੰਬਰ ਜੀ 492-2870 ਦੇ ਉੱਤੇ ਕਾਲ ਕਰਕੇ ਅਪੁਆਇੰਟਮੈਂਟ ਵੀ ਬਣਾ ਸਕਦੇ ਹੋ। ਕ੍ਰੈਡਿਟ ਖਰਾਬ ਹੋ ਗਿਆ, ਲੋਨ ਨਹੀਂ ਮਿਲਦਾ, ਟੈਨਸ਼ਨ ਕੋਈ ਨਹੀਂ। ਰਾਮਾਸ ਇੰਟਰਪ੍ਰੀਟੇਸ਼ਨ ਅਤੇ ਟੈਕਸ ਸਰਵਿਸਿਸ ਕ੍ਰੈਡਿਟ ਰਿਪੇਅਰ ਅਤੇ ਕ੍ਰੈਡਿਟ ਇਨਹਾਂਸਮੈਂਟ ਵਿੱਚ ਤੁਹਾਡੀ ਬਹੁਤ ਹੱਦ ਤੱਕ ਮਦਦ ਕਰ ਸਕਦੇ ਨੇ। ਅੱਜ ਹੀ ਅਪੁਆਇੰਟਮੈਂਟ ਬਣਾਓ 492-2870 ਦੇ ਉੱਤੇ ਕਾਲ ਕਰੋ। ਰਾਮਾਸ ਇੰਟਰਪ੍ਰੀਟੇਸ਼ਨ ਐਂਡ ਟੈਕਸ ਸਰਵਿਸਿਸ 492-2870 ਦੇ ਉੱਤੇ ਕਾਲ ਕਰਕੇ ਅਪੁਆਇੰਟਮੈਂਟ ਬਣਾਓ। ਜੇਕਰ ਤੁਹਾਨੂੰ ਹੈਲਪ ਦੀ ਜ਼ਰੂਰਤ ਹੈ ਪੈਰਾਲੀਗਲ ਸਰਵਿਸਿਸ ਦੇ ਵਿੱਚ, ਇੰਟਰਪ੍ਰੀਟੇਸ਼ਨ, ਟਰਾਂਸਲੇਸ਼ਨ ਆਫ ਐਨੀ ਡਾਕੂਮੈਂਟਸ, ਇਨਕਮ ਟੈਕਸ ਭਰਨਾ, ਪ੍ਰੋਸੈਸਿੰਗ ਸਰਵਿਸ ਚਾਹੀਦੀ ਆ, ਇਮੀਗ੍ਰੇਸ਼ਨ ਦੇ ਕੋਈ ਵੀ ਫਾਰਮ ਭਰਵਾਉਣੇ ਨੇ, ਵੀਜ਼ਾ ਚਾਹੀਦਾ, ਪਾਸਪੋਰਟ ਰਿਨਿਊ ਕਰਾਉਣਾ, ਨੋਟਰੀ ਪਬਲਿਕ, ਨੋਟਰੀ ਮੋਬਾਈਲ, ਸਰੈਂਡਰ ਸਰਟੀਫਿਕੇਟ ਚਾਹੀਦਾ ਆ, ਰੀਅਲ ਅਸਟੇਟ ਸੇਲ ਜਾਂ ਪਰਚੇਸ ਕਰਨੀ ਆ, ਕ੍ਰੈਡਿਟ ਖਰਾਬ ਹੋ ਗਿਆ ਰਿਪੇਅਰ ਕਰਨਾ ਆ, ਜਾਂ ਫਿਰ ਕ੍ਰੈਡਿਟ ਨੂੰ ਇਨਹੈਂਸ ਕਰਨਾ ਕਿਉਂਕਿ ਕੋਈ ਵੱਡਾ ਸਾਰਾ ਲੋਨ ਲੈ ਕੇ ਕੋਈ ਵੱਡਾ ਸਾਰਾ ਕਾਰੋਬਾਰ ਕਰਨ ਦਾ ਤੁਹਾਡਾ ਮੂਡ ਬਣ ਰਿਹਾ, ਅੱਜ ਹੀ ਯਾਦ ਰੱਖੋ ਤੁਹਾਡੇ ਆਪਣੇ ਰਾਮਾਸ ਟੈਕਸ ਐਂਡ ਇੰਟਰਪ੍ਰੀਟੇਸ਼ਨ ਸਰਵਿਸਿਸ 492-2870। ਪਾਲ ਸਾਹਿਬ ਤੁਸੀਂ ਏਅਰ 'ਤੇ ਹੋ ਜੀ। ਦਿਨ ਹੈਗਾ ਤੇ ਜਿਹੜਾ ਵੈਲੰਟਾਈਨ ਹੈ ਇਹਨੂੰ ਆਪਸ ਇੱਕ ਦੂਜੇ ਨਾਲ ਪਿਆਰ ਕਰਨਾ, ਮੁਹੱਬਤ ਕਰਨੀ, ਰਿਸਪੈਕਟ ਕਰਨੀ ਇਹ ਹਮੇਸ਼ਾ ਹੀ ਹੋਣੀ ਚਾਹੀਦੀ ਹੈ, ਜਾਂ ਕਿ ਇੱਕ ਦਿਨ ਵੈਲੰਟਾਈਨ ਤੇ ਕੀਤੀ ਜਾਵੇ। ਜਿਹੜੇ ਇਹ ਵੈਸਟਰਨਾਈਜ਼ ਹੈ ਇੱਕ ਦਿਨ ਵੈਲੰਟਾਈਨ ਤੇ ਕੰਮ ਬਹੁਤ ਜ਼ੋਰ ਲਾ ਕੇ ਪੈਸੇ ਖਰਚ ਕੇ ਕਰ ਲੈਂਦੇ ਆ, ਪਰ ਮੁੜ ਕੇ ਦੂਜੇ ਦਿਨ ਉਹੀ ਲੜਾਈ, ਫਿਰ ਉਹੀ ਰੁਟੀਨ। ਪਰ ਜਿਹੜਾ ਆਪਣਾ ਈਸਟਰਨ ਕਲਚਰ ਹੈ, ਜਿਵੇਂ ਉਹ ਆਪਾਂ ਕੋਈ ਚੀਜ਼ ਹੈਗੀ ਹੈ ਹਮੇਸ਼ਾ ਲਈ ਕਹਿੰਦੇ ਹੋਣੀ ਚਾਹੀਦੀ ਆ, ਨਾ ਕਿ ਸਾਲ 'ਚ ਇੱਕ ਵਾਰੀ ਹੋਵੇ। ਅਤੇ ਮੈਂ ਤਾਂ ਇੰਨਾ ਕਹੂੰਗਾ ਵੀ ਆਪਾਂ ਨੂੰ ਜ਼ਰੂਰ ਚੀਜ਼ ਚੰਗੀ ਚੀਜ਼ ਅਡਾਪਟ ਕਰਨੀ ਚਾਹੀਦੀ ਵੈਸਟਰਨਾਈਜ਼ ਕਲਚਰ ਤੋਂ,
ना कि जिहड़ी कि आपां नूं फिट नहीं हुंदी अपनी लाइफ विच। अपना कल्चर ईस्टर कल्चर बहुत चंगा देखिया जाए, मैं यही नहीं कहिंदा कोई ना मनाओ वेस्टर्नाइज कल्चर दी, उहनां का मनाओ जिन्ना कि आपां नूं फिट हुंदा, लोकां नाल सांझ पाओ, उहनां नाल मिल के रहो, मैं इन्ना ही कहूँगा जी। थैंक यू पाल साहब, ये है जी पाल बराड जी, इन्हां दे बहुत वधिया विचार है जी, तो इन्होंने जी सानू गल्लां दसियां ने असीं इन्हां दे नाल पूरी तरह सहमत हैगे आ, क्योंकि जिस टाइम साढ़े बाप दादा साड़ी मावां दादियां ने ब्याह कराया सी, ना तो उन्हां कोल हार शिंगार दे साधन हुंदे सी, कपड़िया दे ठप्पे ला लैंदे सीगे, उही उन्हां दा सबक कुछ हुंदा सी, यादां हुंदियां सीगियां, और साढ़े माँ प्यो दे तलाक नहीं सी हुंदे, दादा दादियां दे तलाक नहीं सी हुंदे। जिहड़ी ये गल कह रहे ने ईस्टर्न जिहड़ा कल्चर है बहुत रिच हैगा, सानू इन्हां तों सीखना चाहिए कि असीं एक दूजे नूं प्यार करिए, पर अपना जिहड़ा कल्चर है उहनूं वी नाल लैके चलना चाहिए। धन्नवाद जी पाल बराड़ जी तुहाडे इनपुट्स का, तुसीं जिहड़ी साणू कॉल की, जी आयां नूं असीं तुहाडा स्वागत करदे हां, और तुहाडे विचारां दे नाल सहमत हैगे हां। लो जी असीं वापस सुनेहाल जांदे हैगे हां। दुनिया के किसी भी खूंजे दे विच मनीग्राम जां ट्रांसफास दे रहे पैसे भेजने हो तां डे एंड नाइट वीडियो वाले परमजीत सिंह मान होना नूं 800-3312 दे उत्ते कॉल करो, जां फिर एशलन ते मार्क्स दे कॉर्नर दे विच उन्हां दे दफ्तर विखे जाके मिलो। रियल एस्टेट दीयां सारीयां जरूरतां वास्ते याद रखो तुहाडा अपना रियलटर गुरदीप शेरगिल, 3491481 ते फोन करके अपॉइंटमेंट बनाओ, रियल एस्टेट दीयां सारीयां मुश्किलां दा हल पाओ, तजर्बे कॉल रियल्टर तुहाडा अपना गुरदीप शेरगिल। गर्मा गर्म परौंठे खाण दा मूड होवे, जां फिर ताजियां बनियां सब्जियां दे नाल तंदूर विच पक्कियां रोटियां खाण दा मूड होवे, काले दे ढाबे नूं हमेशा याद रखो, गोल्डन स्टेट अते सेंट्रल एवेन्यू दे उत्ते 274-6615 जां फिर 761-1600 दे उत्ते कॉल करके तुसीं टेक आउट आर्डर भी लिखवा सकते हो। काले वीर दा ढाबा 274-6615 जां 761-1600। श्राइन फाइनैंशियल इनकारपोरेशन, कर खेत या कारोबार नूं रीफाइनैंस करवाना होवे जां फिर इन्हां कम्मां वास्ते नवा लोन लैना होवे, खास करके ट्रकां दे उत्ते भी नवा लोन चाहिदा होवे, तां इंदर गर्ग हुणां नूं कॉल करो। रीफाइनैंसिंग अते नवें लोनां दे विच खास तौर ते महारत रखते हन इंदर गर्ग, इन्हां नूं हमेशा ही लोन ऑफिसर्स की जरूरत रहिंदी आ। इन्हां दे ऑफिस जो कि 63 नॉर्थ फिग गार्डन ड्राइव सुइट 113 दे विच लोकेटड है, जान के मिलो जां फिर कॉल करो 801-7375 दे उत्ते। सिरे दी टेक्नोलॉजी देवांगे, चोटी दा काम देवांगे, कबील द्वारा वाले रेट होणगे, काम दे सैंपल देखण लई बुकिंग डेट अवेलेबिलिटी वास्ते अज ही कॉल करो 681-2828 दे उत्ते। अमेरिका विच चंगे नोट कमाउणा ट्रक ड्राइविंग इज द बेस्ट वर्क, एंड जेकर तुसी ट्रक ड्राइविंग दा लाइसेंस किसी चंगे उस्ताद तो लैणा चाहुंदे हो ते प्राइम ट्रक ड्राइविंग स्कूल नूं याद रखो। कार ट्रक दा लाइसेंस लैण विच तुहाडी सहायता करदे ने, हुण प्राइम ट्रक ड्राइविंग स्कूल वाले इलीगल इमीग्रेंट्स नूं वी लाइसेंस लैण विच हैल्प करदे ने। वधेरे जानकारी लई पॉल सोता नूं 451-1004, जगतार जग्गी नूं 273-9735 जां फिर बिट्टू बाई नूं 360-320-6805 दे उत्ते कॉल करो। भारतीय मूल की कोई भी ग्रोसरी खरीदनी हो हरप्रीत सिंह शेरे पंजाब कैश एंड कैरी कलिंटन अते मार्क्स के उत्ते लोकेशन है जी, शेरे पंजाब कैश एंड कैरी हरप्रीत सिंह। वधेरे जानकारी लई 276-9999 दे उत्ते कॉल करो। कवर्ड कैलिफोर्निया मैडिकल वास्ते फार्म भरवाने होण तां अज ही जाओ रामास टैक्स एंड इंटरप्रिटेशन सर्विसिज ते, फोन नंबर जी 492-2870 दे उत्ते कॉल करके अपॉइंटमेंट भी बना सकते हो। क्रेडिट खराब हो गया, लोन नहीं मिलता, टेंशन कोई नहीं, रामास इंटरप्रिटेशन अते टैक्स सर्विसिज क्रेडिट रिपेयर अते क्रेडिट एनहांसमेंट विच थोड़ी बहुत हद तक मदद कर सकते हैं। अज ही अपॉइंटमेंट बनाओ 492-2870 दे उत्ते कॉल करो। श्राइन फाइनैंशियल इनकारपोरेशन, कर खेत या कारोबार नूं रीफाइनैंस करवाना होवे जां फिर इन्हां कम्मां वास्ते नवा लोन लैणा होवे, खास करके ट्रकां दे उत्ते भी नवा लोन चाहिदा होवे, तां इंदर गर्ग हुणां नूं कॉल करो। रीफाइनैंसिंग अते नवें लोनां दे विच खास तौर ते महारत रखते हन इंदर गर्ग, इन्हां नूं हमेशा ही लोन ऑफिसर्स की जरूरत रहिंदी आ। इन्हां दे ऑफिस जो कि 63 नॉर्थ फिग गार्डन ड्राइव सुइट 113 दे विच लोकेटड है,
जान के मिलो जां फिर कॉल करो 801-7375 दे उत्ते। जगदीप सिंह फार्मर इंश्योरेंस ते ब्रोकर्स हैगे ने। तुसी किसी भी तरह की इंश्योरेंस करवानी है, घर दी, खेत दी, कारोबार दी, लाइबिलिटी इंश्योरेंस, कारगो इंश्योरेंस, हेल्थ इंश्योरेंस, लाइफ इंश्योरेंस, कारा दी, ट्रकां दी, कारगो दी, इंटरनेशनल शिपिंग दी, इंटरनेशनल कारगो दी, फ्रूट्स शिपिंग दी, ते जगदीप सिंह फार्मर्स इंश्योरेंस जिहड़े ब्रोकर हैगे ने उहनां दे नाल तुसी संपर्क कर सकते हो। अगर तुसी कवर्ड कैलीफोर्निया लैनी है, कवर्ड कैलीफोर्निया दी इंश्योरेंस करवानी है, एप्लीकेशन भरवानी है, तो जगदीप सिंह फार्मर इंश्योरेंस वाले दे नाल संपर्क कर सकते हो। इन्हां दा टैलीफोन नंबर 277-5580 हैगा, 277-5580। इन्हां दे नाल संपर्क करके तुसी बहुत वधिया सेवावां लै सकते हो। रामस इंटरप्रिटेशन एंड टैक्स सर्विसेज 492-2870 दे उत्ते कॉल करके अपॉइंटमेंट बनाओ। जेकर तुहानू हैल्प दी जरूरत है पैरालीगल सर्विसेज दे विच, इंटरप्रिटेशन, ट्रांसलेशन ऑफ एनी डॉक्यूमेंट्स, इनकम टैक्स भरना, प्रोसेसिंग सर्विस चाहिए आ, इमीग्रेशन दे कोई भी फार्म भरवाने ने, वीजा चाहिए, पासपोर्ट रिन्यू करवाना, नोटरी पब्लिक, नोटरी मोबाइल, सरेंडर सर्टिफिकेट चाहिए आ, रियल एस्टेट सेल या परचेज करनी आ, क्रैडिट खराब हो गया रिपेयर करना आ, जां फिर क्रैडिट नू एनहांस करना क्योंकि कोई वड्डा सारा लोन लैके कोई वड्डा सारा कारोबार करन दा थोड़ा मूड बन रहा, अज ही याद रखो थोड़े अपने रामास टैक्स एंड इंटरप्रिटेशन सर्विसेज 492-2870। लो जी, इंडो अमेरिकन हैरीटेज फोरम फ्रेजनो वालों 16वां मेला गदरी बाबियां दा मनाया जा रहा 27 मार्च 2016 दिन एतवार नूं दोपहर 12 बजे तो शाम 6 बजे तक रिजेंसी पैलेस 1600 विलो एवन्यू क्लोवस दे विच। मुख मेहमान होणगे डॉक्टर रघबीर कौर, सैकटरी देश भगत यादगार कमेटी जलंधर, प्रोग्राम गदर लहर नाल संबंधित माहरां दीआं तकरीरां, गीत संगीत, गिद्दा, भंगड़ा, ਭਾਸ਼ਣ ਅਤੇ ਹੋਰ ਦਿਲਚਸਪ ਆਈਟਮਾਂ ਤੁਹਾਡੇ ਸਮਕਸ਼ ਪੇਸ਼ ਕੀਤੀਆਂ ਜਾਣਗੀਆਂ, ਤੁਹਾਡੇ ਸਾਹਮਣੇ ਰੂਬਰੂ ਕੀਤੀਆਂ ਜਾਣਗੀਆਂ। 4.0 ਗ੍ਰੇਡ ਵਾਲੇ ਵਿਦਿਆਰਥੀਆਂ ਨੂੰ ਇਨਾਮ ਦਿੱਤੇ ਜਾਣਗੇ। ਸਮੂਹ ਭਾਈਚਾਰੇ ਨੂੰ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਜਾਂਦਾ ਹੈ। ਰੋਟੀ ਪਾਣੀ ਅਤੇ ਚਾਹ ਪਕੌੜਿਆਂ ਦਾ ਲੰਗਰ ਸਾਰਾ ਦਿਨ ਵਰਤੋਂ ਹੋਵੇਗਾ। ਇਸ ਪ੍ਰੋਗਰਾਮ ਵਿੱਚ ਕੋਈ ਗੀਤ, ਕਵਿਤਾ, ਭਾਸ਼ਣ ਪੇਸ਼ ਕਰਨ ਦੇ ਚਾਹਵਾਨ ਸੱਜਣ ਜਾਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਤੁਸੀਂ ਅਗਰ ਤੁਹਾਨੂੰ ਹੋਰ ਜ਼ਿਆਦਾ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਗੁਰਦੀਪ ਸਿੰਘ ਗਿੱਲ 5963602448 'ਤੇ, ਸੁਰਿੰਦਰ ਸਿੰਘ ਮੰਡਾਲੀ 5964732969 'ਤੇ, ਨਵਦੀਪ ਸਿੰਘ ਧਾਲੀਵਾਲ 5962807082 'ਤੇ, ਅਤੇ ਹਰਜਿੰਦਰ ਸਿੰਘ ਢੇਸੀ 5968618016 'ਤੇ। एक बार फिर मैं ये ना दोहरा दिया, अगर तुहानू इंडो अमेरिकन हैरीटेज फोरम फ्रेजनो दे 16वें मेला गदरी बाबियां दे बारे जिहड़ा कि 27 मार्च 2016 दिन एतवार नूं दोपहर 12 बजे तो शामी 6 बजे तक मनाया जाएगा रिजेंसी पैलेस दे विच, उहदे वास्ते कोई भी जानकारी चाहीदी है तो तुसीं गुरदीप सिंह गिल 360-4248, सुरेंद्र सिंह मंडाली 473-9269, नवदीप सिंह धालीवाल 287-08022, ਹਰਜਿੰਦਰ ਸਿੰਘ ਢੇਸੀ 618-0156 'ਤੇ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਲਓ ਜੀ, ਇਸ ਤੋਂ ਇਲਾਵਾ ਹੁਣ ਤੁਹਾਡੇ ਨਾਲ ਇੱਕ ਬਹੁਤ ਹੀ ਅਹਿਮ ਖਬਰ ਸਾਂਝੀ ਕਰਨ ਲੱਗਿਆ। ਅੱਜ ਤੱਕ ਜਿਸ ਟਾਈਮ ਵੀ ਇਲੈਕਸ਼ਨ ਹੁੰਦੇ ਨੇ, ਇੰਨੇ ਸਾਲ ਹੋ ਗਏ ਨੇ ਭਾਰਤੀ ਸਮੁਦਾਇ ਨੂੰ, ਇੰਡੀਅਨ ਸਮੁਦਾਇ ਨੂੰ, ਸਿੱਖ ਸਮੁਦਾਇ ਨੂੰ, ਤੁਸੀਂ ਜਿੰਨੇ ਮਰਜ਼ੀ ਨਾਂ ਲੈ ਲਓ, ਰਾਜਸਥਾਨੀ ਸਮੁਦਾਇ ਨੂੰ, ਹਰਿਆਣਵੀ ਸਮੁਦਾਇ ਨੂੰ, ਕੁੱਲ ਮਿਲਾ ਕੇ ਅਸੀਂ ਸਾਰੇ ਇੰਡੀਅਨ ਹੈਗੇ ਹਾਂ। ਅਸੀਂ ਇਹਨਾਂ ਇਲੈਕਸ਼ਨ ਲੜਨ ਵਾਲੇ ਕੈਂਡੀਡੇਟਸ ਨੂੰ ਫਾਈਨੈਂਸ਼ੀਅਲ ਏਡ ਦਿੰਦੇ ਹਾਂ, ਇਹਨਾਂ ਨੂੰ ਕੰਟਰੀਬਿਊਟ ਕਰਦੇ ਹਾਂ, ਪਰ ਸਾਡਾ ਅੱਜ ਤੱਕ ਕਦੀ ਵੀ ਪੋਲੀਟੀਕਲ ਐਕਸ਼ਨ ਕਮੇਟੀ ਨਹੀਂ ਬਣੀ। ਪਹਿਲੀ ਵਾਰੀ ਇਹ ਉਪਰਾਲਾ ਹੋ ਚੁੱਕਿਆ ਫਰੈਜ਼ਨੋ ਦੇ ਵਿੱਚ, ਜਿਸ ਨੂੰ ਇੰਡੀਅਨ ਪੋਲੀਟੀਕਲ ਐਕਸ਼ਨ ਕਮੇਟੀ ਬਣ ਚੁੱਕੀ ਹੈ ਔਰ ਉਹ ਇਸ ਉਪਰਾਲੇ ਨੂੰ ਅੱਗੇ ਵਧਾ ਰਹੇ ਨੇ। ਇਹਨਾਂ ਚੋਣਾਵਾਂ ਦੇ ਵਿੱਚ IPAC
ਇਹਨਾਂ ਕੈਂਡੀਡੇਟਸ ਨੂੰ ਸੱਦ ਕੇ ਬਿਲਕੁਲ ਗੋਰਿਆਂ ਆਕਨ ਸਵਾਲ ਪੁੱਛਣਗੇ ਔਰ ਬਿਲਕੁਲ ਉਸੇ ਤਰ੍ਹਾਂ ਹੀ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ ਕਿ ਇਹ ਕੀ ਕਰਨਗੇ ਸਾਡੇ ਸ਼ਹਿਰ ਦੇ ਵਾਸਤੇ। ਜਿਸ ਟਾਈਮ ਇਹ ਲੋਕ ਆਉਂਦੇ ਨੇ ਸਾਡੇ ਕੋਲ, ਅਸੀਂ ਇਹਨਾਂ ਨੂੰ ਇੱਕ ਸਮੁਦਾਇ ਬਾਰੇ ਜਾਂ ਸਿਰਫ ਇਹ ਪੁੱਛਦੇ ਹਾਂ ਕਿ ਤੁਸੀਂ ਇੰਡੀਅਨ ਦੇ ਵਾਸਤੇ ਕੀ ਕਰੋਗੇ। ਇਹ ਜਿਹੜੀ ਕਮੇਟੀ ਹੈ ਇਹਦੇ ਵਿੱਚ ਬਹੁਤ ਹੀ ਸੂਝਵਾਨ ਫਰੈਜ਼ਨੋ ਦੇ ਸੱਜਣ ਹੈਗੇ ਨੇ, ਪੜ੍ਹੇ ਲਿਖੇ ਲੋਕ ਨੇ, ਡਾਕਟਰਸ, ਇੰਜੀਨੀਅਰਸ, ਪ੍ਰੋਫੈਸ਼ਨਲਸ, ਬਿਜ਼ਨਸ ਓਨਰਸ। ਔਰ ਇਹ ਜਿਹੜਾ ਆਈਪੈਕ ਹੈ, ਇੰਡੀਅਨ ਪੋਲੀਟੀਕਲ ਐਕਸ਼ਨ ਕਮੇਟੀ, ਇਹ ਕੋਈ ਉਹਨਾਂ ਨੂੰ ਫੂਡ ਨਹੀਂ ਮੁਹੱਈਆ ਕਰਵਾਇਆ ਜਾਏਗਾ, ਨਾ ਸ਼ਰਾਬ ਮੁਹੱਈਆ ਕਰਵਾਈ ਜਾਏਗੀ, ਨਾ ਡਿਨਰ ਰੱਖੇ ਜਾਣਗੇ। ਸਿਰਫ ਉਹਨਾਂ ਤੋਂ ਸਵਾਲ ਪੁੱਛੇ ਜਾਣਗੇ ਕਿ ਤੁਸੀਂ ਸਾਡੇ ਸ਼ਹਿਰ ਦੇ ਵਾਸਤੇ ਕੀ ਕਰੋਗੇ। ਇਹ ਸਾਰੇ ਸ਼ਹਿਰ ਦੇ ਬਿਜ਼ਨਸ ਓਨਰਸ ਦੇ ਵਾਸਤੇ, ਸਾਰੇ ਸ਼ਹਿਰ ਦੀ ਭਲਾਈ ਦੇ ਵਾਸਤੇ, ਸੜਕਾਂ ਵਾਸਤੇ, ਇੱਦਾਂ ਦੇ ਉਹਨਾਂ ਤੋਂ ਸਵਾਲ ਪੁੱਛੇ ਜਾਣਗੇ ਜਿਵੇਂ ਇਹਨਾਂ ਦੇ ਫੋਰਮ ਦੇ ਵਿੱਚ ਪੁੱਛੇ ਜਾਂਦੇ ਨੇ। ਔਰ ਉਹਨਾਂ ਨੂੰ ਐਂਡੋਰਸਮੈਂਟਸ ਦੇਣਗੇ। ਇਸ ਦੇ ਵਿੱਚ ਇਸ ਟਾਈਮ ਤੱਕ ਬਹੁਤ ਹੀ ਸੂਝਵਾਨ ਸੱਜਣ ਲਗਭਗ 20 ਦੇ ਆਸ ਪਾਸ ਜੁੜ ਚੁੱਕੇ ਨੇ ਔਰ ਐਂਡੋਰਸਮੈਂਟ ਦੇ ਨਾਲ ਉਹਨਾਂ ਨੂੰ ਫਾਈਨੈਂਸ਼ੀਅਲ ਕੰਟਰੀਬਿਊਸ਼ਨ ਵੀ ਦੇਣਗੇ, ਲੇਕਿਨ ਇੰਪਾਰਸ਼ਲਿਟੀ ਦੇ ਨਾਲ, ਬਗੈਰ ਕਿਸੇ ਭੇਦਭਾਵ ਦੇ, ਬਗੈਰ ਕਿਸੇ ਰਾਜਨੀਤਿਕ ਜਾਂ ਸਮਾਜਿਕ ਪੱਖਪਾਤ ਤੋਂ, ਇਮਾਨਦਾਰੀ ਦੇ ਨਾਲ। ਔਰ ਜਿਸ ਟਾਈਮ ਇਹਨਾਂ ਨੂੰ ਸਵਾਲ ਪੁੱਛੇ ਜਾਣਗੇ, ਓਪਨ ਫੋਰਮ ਹੋਏਗੀ, ਆਪ ਸਭ ਨੂੰ ਸੱਦਾ ਪੱਤਾ ਦਿੱਤਾ ਜਾਏਗਾ। ਔਰ ਜੇਕਰ ਤੁਹਾਨੂੰ ਯਾਦ ਹੋਏ, ਸਿਟੀ ਕਾਲਜ ਦੇ ਵਿੱਚ ਇੱਦਾਂ ਦੇ ਪ੍ਰੋਗਰਾਮ ਕੀਤੇ ਜਾਂਦੇ ਨੇ ਔਰ ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਸ ਟਾਈਮ ਇਹ ਆਈਪੈਕ ਵਾਲੇ ਸਵਾਲ ਪੁੱਛਣ ਵਾਸਤੇ ਪੋਲੀਟੀਕਲ ਕੈਂਡੀਡੇਟਸ ਨੂੰ ਸੱਦਣ, ਪਲੀਜ਼ ਤੁਸੀਂ ਉਹਨਾਂ ਨੂੰ ਜੁਆਇਨ ਕਰੋ, ਉਹਨਾਂ ਨੂੰ ਮਿਲੋ ਔਰ ਦੇਖੋ ਕਿ ਇਹਨਾਂ ਦੇ ਵਿਚਾਰ ਕੀ ਨੇ ਸਾਡੇ ਸ਼ਹਿਰ ਦੇ ਵਾਸਤੇ। ਜਿਸ ਟਾਈਮ ਇਹ ਲੋਕ ਸਾਡੇ ਗੁਰਦੁਆਰੇ ਜਾਂ ਮੰਦਰਾਂ ਦੇ ਵਿੱਚ ਆਉਂਦੇ ਨੇ, ਚੰਦਾ ਇਕੱਠਾ ਕਰਨ ਵਾਸਤੇ ਆਉਂਦੇ ਨੇ, ਵੋਟ ਲੈਣ ਵਾਸਤੇ ਆਉਂਦੇ ਨੇ, ਲੇਕਿਨ ਅਸੀਂ ਕਦੀ ਇਹਨਾਂ ਨੂੰ ਇਹ ਸਵਾਲ ਨਹੀਂ ਪੁੱਛਦੇ ਕਿ ਤੁਸੀਂ ਸ਼ਹਿਰ ਦੇ ਵਾਸਤੇ ਕੀ ਕਰੋਗੇ। ਅਸੀਂ ਇਹਨਾਂ ਨੂੰ ਪੁੱਛਦੇ ਹਾਂ ਕਿ ਤੁਸੀਂ ਇੰਡੀਅਨਸ ਵਾਸਤੇ ਕੀ ਕਰੋਗੇ, ਸਿੱਖ ਭਾਈਚਾਰੇ ਦੇ ਵਾਸਤੇ ਕੀ ਕਰੋਗੇ। ਅਸੀਂ ਕਦੀ ਇਹਨਾਂ ਨੇ ਇਹ ਨਹੀਂ ਪੁੱਛਿਆ ਕਿ ਸ਼ਹਿਰ ਦੇ ਵਿੱਚ ਪੋਟ ਹੋਲਸ ਨੇ ਸੜਕਾਂ 'ਤੇ, ਸਾਨੂੰ ਜੋਬਾਂ ਚਾਹੀਦੀਆਂ ਨੇ, ਸਾਡੇ ਨਾਲ ਵਿਤਰਕਾ ਹੁੰਦਾ, ਸਿਰਫ ਸਾਡੇ ਨਾਲ ਹੀ, ਦੂਜੀਆਂ ਕੌਮਾਂ ਦੇ ਨਾਲ ਵੀ ਹੁੰਦੀਆਂ ਨੇ, ਗੋਰਿਆਂ ਨਾਲ, ਕਾਲਿਆਂ ਨਾਲ, ਮਕਸੀਕਿਆਂ ਨਾਲ ਬੁਲਿੰਗ ਹੁੰਦੀ ਹੈ, ਇਹਨਾਂ ਚੀਜ਼ਾਂ ਦੇ ਵਾਸਤੇ ਤੁਸੀਂ ਕੀ ਕਰੋਗੇ। ਓਪਨ ਫੋਰਮ ਹੋਇਆ ਕਰੇਗੀ, ਖੁੱਲ੍ਹੇ ਸਵਾਲਾਂ ਪੁੱਛੇ ਜਾਣਗੇ। ਭਾਰਤੀ ਸਮੁਦਾਇ ਦੇ ਜਿਹੜੇ ਨੌਜਵਾਨ ਵਕੀਲ ਲੋਕ ਹੈਗੇ ਨੇ, ਉਹਨਾਂ ਨੂੰ ਵੀ ਵਿੱਚ ਸੱਦਾ ਪੱਤਾ ਦਿੱਤਾ ਜਾਏਗਾ। ਔਰ ਬਹੁਤ ਹੀ ਵਧੀਆ ਉਪਰਾਲਾ ਹੋਇਆ ਦੋਸਤੋ, ਭੈਣੋ, ਭਰਾਵੋ, ਔਰ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਦੇ ਵਿੱਚ ਜ਼ਰੂਰ ਹਿੱਸਾ ਲਓਗੇ। ਲਓ ਜੀ, ਇਸ ਤੋਂ ਇਲਾਵਾ ਸੈਂਟਰਲ ਯੂਨੀਫਾਈਡ ਦੀ ਇੱਕ ਗੱਲਬਾਤ ਸਾਂਝੀ ਕਰਦੇ ਹਾਂ। ਸੈਂਟਰਲ ਯੂਨੀਫਾਈਡ ਦੀ ਇੱਕ ਨੌਜਵਾਨ ਲੜਕੀ, ਇੱਕ ਆਫਿਸਰ ਸੀ ਸੈਂਟਰਲ ਯੂਨੀਫਾਈਡ ਦੇ ਵਿੱਚ, ਉਸ ਨੇ ਮੈਨੂੰ ਪਿਛਲੇ ਹਫ਼ਤੇ ਇਹ ਦੱਸਿਆ ਕਿ ਹਰ ਹਫ਼ਤੇ ਉਹ ਲਗਭਗ 20 ਪੰਜਾਬੀ ਜਾਂ ਇੰਡੀਅਨ ਫੈਮਲੀਆਂ ਨੂੰ ਕਾਲ ਕਰਦੀ ਸੀ ਵੀ ਆ ਕੇ ਗੱਲਬਾਤ ਕਰੋ, ਸਾਨੂੰ ਦੱਸੋ ਆਪਣੇ ਬੱਚੇ ਦੇ ਬਾਰੇ। ਸਾਰੇ ਦੀ ਸਾਰੀ ਫੈਮਲੀਆਂ ਉਹਨਾਂ ਨੂੰ ਵਾਅਦਾ ਕਰ ਦਿੰਦੀਆਂ ਸੀ ਜੀ ਅਸੀਂ ਆਵਾਂਗੇ। ਉਹ ਵਿਚਾਰੀ ਇਕੱਲੀ ਇੱਕ ਦਫ਼ਤਰ ਦੇ ਵਿੱਚ ਬੈਠੀ ਰਹਿੰਦੀ ਸੀ, 2 ਘੰਟੇ ਦਾ ਜਿਹੜਾ ਟਾਈਮ ਪੀਰੀਅਡ ਹੁੰਦਾ ਸੀ, ਲੇਕਿਨ ਕੋਈ ਵੀ ਇੰਡੀਅਨ ਫੈਮਲੀ ਉੱਥੇ ਨਹੀਂ ਸੀ ਜਾਂਦੀ। ਉਸਨੇ ਦੱਸਿਆ ਕਿ ਉਹਨੇ 4 ਮਹੀਨੇ ਟ੍ਰਾਇਲ ਕੀਤਾ। ਅਫਸੋਸ ਦੀ ਗੱਲ ਦੋਸਤੋ, ਹੁਣ ਜਿਹੜੀ ਤਨਖਾਹ ਮਿਲਦੀ ਸੀ ਤੁਹਾਡੇ ਬੱਚਿਆਂ ਵਾਸਤੇ, ਤੁਹਾਡੇ ਪਰਿਵਾਰਾਂ ਵਾਸਤੇ, ਸਕੂਲ ਡਿਸਟ੍ਰਿਕਟ ਦੇ ਵੱਲੋਂ ਵਧੀਆ ਕੰਮ ਕਰਨ ਦੇ ਵਾਸਤੇ, ਤੁਹਾਨੂੰ ਵਧੀਆ ਸੇਵਾਵਾਂ ਮੁਹੱਈਆ ਕਰਵਾਉਣ ਦੇ ਵਾਸਤੇ ਦਿੱਤੀ ਜਾਂਦੀ ਸੀ, ਔਰ ਤੁਸੀਂ ਲੋਕ ਉੱਥੇ ਨਹੀਂ ਪਹੁੰਚੇ। ਅਫਸੋਸ ਦੀ ਗੱਲ ਹੈ। ਉਮੀਦ ਕਰਦਾ ਕਿ ਜੇਕਰ ਹੁਣ ਕੋਈ ਨਵਾਂ ਅਫਸਰ ਆਏਗਾ, ਔਰ ਉਸ ਪੰਜਾਬੀ ਕੁੜੀ ਨੂੰ ਸਪੈਸ਼ਲੀ ਹਾਇਰ ਕੀਤਾ ਗਿਆ ਸੀਗਾ, ਉਮੀਦ ਕਰਦੇ ਹਾਂ ਕਿ ਜੇ ਕੋਈ ਹੋਰ ਨਵਾਂ ਅਫਸਰ ਆਏਗਾ ਉਸਦੀ ਜਗ੍ਹਾ 'ਤੇ, ਕਿਉਂਕਿ ਉਹ ਇਸ ਪੋਜੀਸ਼ਨ ਨੂੰ ਛੱਡ ਕੇ ਜਾ ਚੁੱਕੇ ਕਿਸੇ ਹੋਰ ਸਕੂਲ ਡਿਸਟ੍ਰਿਕਟ ਦੇ ਵਿੱਚ। ਅਸੀਂ ਰੌਲਾ ਬਹੁਤ ਪਾਉਂਦੇ ਹਾਂ ਕਿ ਸਾਡੇ ਨਾਲ ਆਹ ਹੁੰਦਾ, ਸਾਡੇ ਨਾਲ ਆਹ ਹੁੰਦਾ, ਪਰ ਜਿਸ ਟਾਈਮ ਤੁਹਾਨੂੰ ਕੋਈ ਚੀਜ਼ ਮੁਹੱਈਆ ਕਰਵਾਈ ਜਾਂਦੀ ਹੈ, ਤੁਸੀਂ ਉਸਦਾ ਫਾਇਦਾ ਨਹੀਂ ਚੱਕਦੇ, ਇਹ ਵੀ ਇੱਕ ਮਾੜੀ ਗੱਲ ਹੈ। ਅਤੇ ਜਿਵੇਂ ਮੈਂ ਦੱਸ ਰਿਹਾ ਸੀ, ਹੁਣ ਜਿਹੜੀ ਨਵੀਂ ਆਫੀਸ਼ੀਅਲ ਆਏਗੀ, ਆਫੀਸਰ ਆਏਗੀ ਜਾਂ ਆਏਗਾ, ਪਲੀਜ਼ ਉਹਦੇ ਨਾਲ ਰਾਬਤਾ ਕਰਿਓ, ਜਾਣਕਾਰੀ ਲਿਓ।
ते तुहाडा तुहाडे बच्चों का ही फायदा। लो जी असी गलबात करते हैं हुण हिंदुस्तान दे विच तंजानिया दी 21 साल दी कुड़ी नूं बेंगलुरु दे विच मारिया कुटिया गया, उहदे कपड़े फाड़े गए, फिर उसनों नंगा चलन वास्ते मजबूर किया गया। उस काली लड़की नूं होया की सी कि उसके एक साथी ने कार दे नाल किसी का एक्सीडेंट करता सी। ओह ते उहदे इस कुड़ी दे चार होर स्टूडेंट फ्रेंड्स उस खेत्र दे विच चले गए, जबकि इन्हों का उस दे विच कोई लेना देना नहीं सीगा, कोई मसला नहीं सीगा। इस दे तीन साथी जिहड़े मुंडे सीगे स्टूडेंट साथी सीगे उह ते भज गए और इस नूं मुआब ने लोगों ने फड़ के कुटिया मारिया, कपड़े पाड़ दिते, अलफ नंगा कर दिता और अलफ नंगी नूं सारी भीड़ के सामने उसनों चलन वास्ते मजबूर किया। ये भजदी रही, इस नूं बस के विच भी बैठन वास्ते बस ड्राइवर ने या बस आलिया ने जगह नहीं दिती। दोस्तों बहुत अफसोस की गल है, ये वो मुल्क है जिथे धियां भैणां दी इज्जत की जाती है और इस मुल्क दे विच किसी धी भैण के कपड़े पाड़ना चंगा नहीं लगता, सारे समाज का सिर शर्म नाल चुक जाता। इस तरह कुछ साल पहले पंजाब दे विच एक नौजवान नूं स्टूडेंट नूं इन्ना ज़्यादा कुटिया गया कि वह 9 महीने जड़ा कोमा दे विच रहा। वो मुंडा बुरुंडी दा सीगा ते उस नूं मारन कुटन वाले जिहड़े साडे पंजाबी नौजवान सीगे उन्होंने दारू पीती हुई सी। उसका पिता अपने बच्चे नूं हस्पताल दे विच देख के रोंदा सीगा, यानी नटी बैटग्यूनावा उस नौजवान का नाम सीगा। जिस टाइम उसनों उहदे मुल्क विच ले जाया गया वो नौजवान मर गया। ते पंजाब दे विच दूजे मुल्कां तो लगभग 1500 तो ज़्यादा जलंधर के खेत्र दे विच स्टूडेंट हैगे ने जिन्हां नूं असीं उत्थे हरास करदे आ, मारदे आ, कुटदे आ, क्योंकि वह दूजे मुल्कां तो ने, उन्हां दे चमड़ी का रंग होर है। प्यारे स्रोतियो जिस टाइम फ्रैजनो दे विच साडे नाल हुंदी है असीं भी चीकां मारदे हाँ ते सानू अपने पिछोकड़ रहण वाले रिश्तेदारां नूं दसना चाहिए कि इदां दे काम नहीं होने चाहिए। वी टाक अबाउट रेशियल अटैक्स ऑन आवर कम्युनिटी। वैली दे विच वास्ते माफी चाहुंदे आं पंजाबी वीरां नूं, मेरा खत्म हो रिहा प्रोग्राम कर दिओ, कोई गलती हो गई ते माफी चाहुंदे दे विच अपने पंजाबी वीरां नूं। साडा इंश्योरेंस बिजनेस जिसका नाम गोल्डन लैंड ट्रांसपोर्टेशन इंश्योरेंस सोल्यूशन है जी, उसके बारे दसना चाहुंदे आं। साडा फोन नंबर है 855-439-2083, वैबसाइट www.gltis.com। असीं वैली दे विच पिछले 10 साल तों इंश्योरेंस बिजनेस